सतनाम श्री वाहे गुरु जी, धन श्री गुरु ग्रंथ साहिब जी
आयो करके करार नाम जपले
सचे पातशाह धन गुरु ग्रंथ साहिब महाराज जी की पावन पवित्र निगी गोद अंदर सज करके बैठी हुई गुरु रूप गुरु खालसा साध संग जीओ। आओ जी महाराज जी ने बड़ी महान कृपा की है अपना अज रात्रि दीवाना की भी बख्शिश हुई। महाराज जी का तो वचन है हर दिन रैन कीर्तन गाई है कीर्तन जस मल का वड्याई उपमा तेरी उपमा तो ही बन आवे भले अमरदास गुर तेरे। हे वाहिगुरु तेरी उपमा बड़ी महान है महिमा न जाने वेद अवतार न जाने अंत परमेश्वर पार ब्रह्म बेअंत। ऐ गुरु नानक देव पातशाह महाराज कहते अंत न सिफती कह न अंत अंत न करने देह न अंत अंत न विखण सुन न अंत अंत न जपे अंत न जपे किता अंत न जपे पारावा। वाहेगुरु अकाल पुरख निरंकार का कोई पारावार पा नहीं सकता है। सुन रहे हैं रब की उस्तत रात्रि दे दीवान हर दिन रैन कीर्तन गाइए की फल दिन रात ओदा जस करना कीर्तन करना भाव ओदी महिमा विच जुड़ जाना ओदी उस्तत विच अंतर ध्यान हो जाना आपा भाव गवा देना क्योंकि आपा भाव गवा के ओदी उस्तत विच जुड़िया जा सकदा नहीं। जितना चिर असि अपने शरीर नाल जुड़े हुए हाँ मैं मेरी नाल जुड़े हुए हाँ असि रब नाल नहीं जुड़े हुए अभ्यास करद्या करद्या मन पाउण तों वखरा कर लैणा इह वी इक युक्ति जिहड़े किते नाम जपदे ने क्योंकि गुरु नानक साहिब महाराज दा पहला वचन है पहला प्रिंसीपल नाम जपना वंड के छकना धर्म की किरत करनी है। तीन सिद्धांत महाराज ने साडी झोली विच पाए पहला नाम जपना जिहड़े कहिंदे नाम नहीं जपना चाहीदा हुण गुरु नानक दा वचन किवें मोड़ देवांगे सारी बाणी नाम दी प्रथाए है रब दी उस्तत विच है। ते जे हुण साध संगत ज्ञान नहीं है ते ज्ञान तो बिना नाम भी नहीं है जे नाम नहीं है ते ज्ञान नहीं है। नाम जिन्ना जपांगे ज्ञान उन्ना ही होने आखो जी सतनाम ये जिहड़ी साडे अंदर रील चलती है नाम दी कृपा कोई भी रब दा प्यारा बाणी पढ़े जिन्नी बाणी पढ़ी जावे साध संगत ओनू बाणी दी समझ आउण लग पैणी है बाणी ओनू राह देवेगी गुरु ओनू ज्ञान देवेगा। हर कोई करार करके आया होया है परमेश्वर नाल वादा कीता होया सब ने निरंकार आखदे ने हर कोई गया संसार विच परमेश्वर दे नाल वादा करके मैं नाम जपांगा मैं नाम जपावांगा इत्थे ते ब्रह्म ज्ञानी बने होए सी आखो जी सतनाम इक पुरी है पुरी समझो जड़ा ये थोड़े जे बचन तुहाडे समझ विच किसी किसी दे आ जाणगे बाकी रम जाई नहीं एक पुरी है ब्रह्म ज्ञानी आंदे जिवें सुन समाधियां दी पुरी महाराज गुरु नानक देव पातशाह महाराज ने दसी है ਵਿਖਾਈ ਵੀ ਬ੍ਰਹਮ ਗਿਆਨੀਆਂ ਦੀ ਪੁਰੀ ਹੈ ਉੱਥੇ ਬ੍ਰਹਮ ਗਿਆਨੀ ਨਿਵਾਸ ਕਰਦੇ ਹਨ ਫਿਰ ਪਰਮੇਸ਼ਰ ਨੂੰ ਭਾਵੇ ਕੋਈ ਬ੍ਰਹਮ ਗਿਆਨੀ ਫਿਰ ਪਰਮੇਸ਼ਰ ਉਹਦੀ ਡਿਊਟੀ ਲਾਉਂਦਾ ਵੀ ਸੰਸਾਰ ਵਿੱਚ ਜਾ ਕੇ ਨਾਮ ਜਪਾ ਸੋ ਜੀ ਸਤਨਾਮ ਸ਼੍ਰੀ ਵਾਹਿਗੁਰੂ
ਨਾਮ ਜਪਾਉਣਾ ਕਰੋ ਨਾਮ ਨਾਮ ਦਿਨ ਰਾਤ ਉਸਤਤ ਹੋਵੇ ਰੱਬ ਦੀ ਕਿਉਂਕਿ ਇੱਥੋਂ ਬਾਹਰ ਨਿਕਲ ਜਾਓ ਤੁਹਾਨੂੰ ਕਿਸੇ ਨੇ ਸਤ ਸੰਗੀ ਨਹੀਂ ਕਹਿਣਾ ਇੱਥੋਂ ਬਾਹਰ ਕਿਤੇ ਟੋਲੀ ਬਣਾ ਕੇ ਖੜ ਜੋ ਚਾਰ ਬੰਦਿਆਂ ਵਿੱਚ ਬਹਿ ਜੋ ਸਥਰਾਂ ਤੇ ਬੈਠੇ ਰਹਿੰਦੇ ਨੇ ਵੇਖਦੇ ਆ ਕੋਈ ਕਹਿੰਦਾ ਸਤ ਸੰਗਤ ਜੁੜੀ ਹੈ ਨਹੀਂ ਕਹਿੰਦਾ ਇਹ ਜਿਹੜੀ ਬਾਉਂਡਰੀ ਹੈ ਇਹ ਜੋ ਏਰੀਆ ਹੈ ਇਹ ਜੋ ਜਗ੍ਹਾ ਹੈ ਗੁਰੂ ਮਹਾਰਾਜ ਦੇ ਨਜ਼ਦੀਕ ਆਪਾਂ ਜੁੜ ਕੇ ਜੋ ਬਹਿ ਜਾਂਦੇ ਹਾਂ ਇਹਨੂੰ ਸਤ ਸੰਗਤ ਆਖਦੇ ਹਾਂ ਮਹਾਰਾਜ ਕਹਿੰਦੇ ਸਤ ਸੰਗਤ ਕੈਸੀ ਜਾਣੀ ਹੈ ਜਿੱਥੇ ਇੱਕ ਨਾਮ ਖਾਣੀ ਹੈ ਇੱਕ ਨਾਮ ਵਿਖਿਆਨ ਕੀਤਾ ਜਾਵੇ ਨਾਮ ਦਾ ਨਾਮ ਜਪਣਾ ਬੜਾ ਔਖਾ ਬੜਾ ਔਖਾ ਹੈ ਹਰ ਕੋਈ ਕਹਿ ਦਿੰਦਾ ਹੈ ਪਰ ਹੈ ਵਾਕਿਆ ਹੀ ਔਖਾ ਕਿਹੜਾ ਉੱਠੇ ਰਾਤ ਦੇ 12:30 ਕਿਹੜਾ ਜਾਗੇ ਕਿਹੜਾ ਕੇਸਾਂ ਵਿੱਚ ਪਾਣੀ ਪਾਵੇ ਠੰਡ ਲੱਗਦੀ ਬੜਾ ਔਖਾ ਹੈ ਸਾਧ ਸੰਗਤ ਨਾਮ ਜਪਣਾ ਜਿਨ੍ਹਾਂ ਨੇ ਜਪਿਆ ਸਾਰੀ ਸਾਰੀ ਰਾਤ ਵਗਦੇ ਪਾਣੀਆਂ ਵਿੱਚ ਖਲੋ ਗਏ ਐਵੇਂ ਸਰੀਰ ਗਾਲਣ ਦੀ ਲੋੜ ਨਹੀਂ ਸੀ ਜਿਨ੍ਹਾਂ ਨੇ ਜਪਿਆ ਸਾਰੀ ਸਾਰੀ ਰਾਤ ਕੇਸ ਕਿੱਲੀ ਨਾਲ ਬੰਨ ਕੇ ਬੈਠੇ ਰਹੇ ਕਿਤੇ ਨੀਂਦ ਦੇ ਝੋਲੇ ਨਾ ਆ ਜਾਣ ਪਰ ਜਪਣਾ ਜਪਣਾ ਇੱਕ ਦਿਨ ਜਾਪ ਐਸਾ ਬਣ ਗਿਆ ਉਹ ਕਰਾਰ ਜਿਹੜਾ ਸੀ ਪਰਮੇਸ਼ਰ ਨਾਲ ਕੀਤਾ ਹੋਇਆ ਉਹ ਜਿਹੜਾ ਬੀਜ ਬੀਜਿਆ ਹੋਇਆ ਸੀ ਪੁਨਰ ਜਨਮ ਲੈ ਲਿਆ ਜਿਵੇਂ ਧਰਤੀ ਵਿੱਚ ਬੀਜ ਬੀਜਦੇ ਨੇ ਬੀਜ ਅੰਕੁਰ ਪੈਂਦਾ ਹੈ ਇਸੇ ਤਰ੍ਹਾਂ ਸਾਧ ਸੰਗਤ ਜਦੋਂ ਸੰਸਾਰ ਦੇ ਅੰਦਰ ਆ ਕੇ ਜੀਵ ਨਾਮ ਜਪਦਾ ਹੈ ਫਿਰ ਨਾਮ ਵਾਲਾ ਬੀਜ ਉਕਰਦਾ ਹੈ ਸੰਸਾਰ ਵਿੱਚ ਰੱਬ ਦੀ ਉਸਤਤ ਦੁਆਰਾ ਪਰਮੇਸ਼ਰ ਦੀ ਵਡਿਆਈ ਦੁਆਰਾ ਮਹਿਮਾ ਦੁਆਰਾ ਜੇ ਕੋਈ ਗਾ ਕੇ ਵੇਖੇਗਾ ਤਾਂ ਇਹਨਾਂ ਗੱਲਾਂ ਦੀ ਸੋਝੀ ਆਵੇਗੀ ਨਹੀਂ ਤੇ ਨਹੀਂ ਬੇਖਬਰ ਹੋਏ ਪਏ ਨੇ ਸੰਸਾਰ ਜਿਹੜਾ ਹੈ ਬੇਤਾਲੀਆਂ ਵਾਲੀ ਹਾਲਤ ਵਿੱਚ ਲੰਘਦਾ ਜਾ ਰਿਹਾ ਹੈ ਮੈਂ ਮੇਰੀ ਵਿੱਚ ਜੀਵਨ ਲੰਘ ਰਹੇ ਗਲਤਾਨ ਹੋਏ ਮਾਇਆ ਦੇ ਅਧੀਨ ਹੋਏ ਸੰਸਾਰ ਦੇ ਜੀਵ ਕਿਉਂ ਚੱਲਦੇ ਜਾ ਰਹੇ ਨੇ ਜਿਵੇਂ ਨਦੀਆਂ ਦਾ ਪਾਣੀ ਜਾ ਰਿਹਾ ਹੈ ਏਦਾਂ ਲੰਘ ਰਿਹਾ ਜੀਵਨ ਇਹ ਸਾਹ ਇੱਕ ਇੱਕ ਸਾਡਾ ਨਹੀਂ ਮੁੜਨਾ ਨਹੀਂ ਮੁੜਨਾ ਖਿਆਲ ਕਰਿਓ ਸਾਹਾਂ ਵਾ ਸਵਾਸ ਬਹੁਤ ਕੀਮਤੀ ਹੈ ਪਰਮੇਸ਼ਰ ਨੇ ਭੇਜਿਆ ਹੋਇਆ ਕਰਾਰ ਨਾਮ ਜਪਾਂਗਾ ਆ ਗਿਆ ਦੁਨੀਆਂ ਤੇ ਨਾਮ ਜਪਣ ਜੁਪਣ ਵਾਲੀ ਗੱਲ ਨਹੀਂ ਰਹੀ ਰੌਲਾ ਗੋਲਾ ਪਾ ਕੇ ਚੱਲਿਆ ਗਿਆ ਰੱਬ ਨੇ ਫੇਰ ਨਖੇਦ ਦੁਨੀਆਂ ਵਿੱਚ ਭੇਜ ਦਿੱਤਾ ਰਾਜੇ ਜਨਕ ਨੇ ਪੁਰੀਆਂ ਵੇਖੀਆਂ ਸੀ ਤਾਂ ਉਹਨੇ ਇੱਕ ਘੜੀ ਨਾਮ ਜਪ ਕੇ ਬੰਦ ਖਲਾਸੀ ਕੀਤੀ ਸੀ ਉਹਨਾਂ ਨਰਜੀਵਾਂ ਹਾਏ ਕਲਾਪ ਨੇ ਵੇਖਿਆ ਸੀ ਮਹਾਰਾਜ ਕਹਿੰਦੇ ਇੱਥੇ ਪਾਪ ਕਰਮ ਕਰ ਗਏ ਦਰਗਾਹ ਦਾ ਰਸਤਾ ਵੇਖੋ ਪਾਪੀ ਕਰਮ ਕਮਾਉਂਦੇ ਕਰਦੇ ਹਾਏ ਹਾਏ ਉਹਨਾਂ ਦੀ ਹਾਏ ਹਾਏ ਕਲਾਪ ਦਿਨ ਰਾਤ ਹੋ ਰਹੀ ਹੈ ਨਾਮ ਜਪਣ ਵਾਲੇ ਸੁਖੀ ਨੇ ਉਹ ਸਤ ਸੰਗਤ ਵਿੱਚ ਬੈਠੇ ਹੋਏ ਨੇ ਹੈ ਨਾਮ ਦਾ ਜਾਪ ਹੋ ਰਿਹਾ ਇਸੇ ਕਰਕੇ ਮਹਾਰਾਜ ਬਾਣੀ ਵਿੱਚ ਸਾਨੂੰ ਸਮਝਾਉਂਦੇ ਨੇ ਤੈਨੂੰ ਲੈ ਜੋ ਜੀ ਨਿਕੰਠ ਬੈਕੁੰਠ ਕਹਿ ਦੇਣਾ ਬੈਕੁੰਠ ਸਾਧ ਸੰਗਤ ਇੱਕ ਐਸਾ ਕੁੰਡ ਹੈ ਐਸਾ ਥਾਂ ਹੈ ਜਿੱਥੇ ਅੰਮ੍ਰਿਤ ਵਰਸਦਾ ਹੈ ਜਿੱਥੇ ਨਾਮ ਦੇ ਝਰਨੇ ਵਸਦੇ ਹਨ ਤੈਨੂੰ ਲੈ ਜੋਗੀ ਬੈਕੁੰਠ ਘੜੀ ਸਤ ਸੰਗ
ਐ ਬਾਣੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਐਸਾ ਬਚਨ ਮੋਹ ਲਿਆ ਮਨ ਮੇਰਾ ਗੁਰੂ ਜੀ ਤੇਰੀ ਬਾਣੀ ਮੇਰੀ ਧੀ ਦਾ ਵਿਆਹ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਗੁਰੂ ਜੀ ਮੈਂ ਕੋਈ ਕੰਮ ਕਾਰ ਤੇ ਕਰਦਾ ਹੀ ਨਹੀਂ ਕੁਝ ਮਾਇਆ ਦੇ ਦਿਓ ਮਹਾਰਾਜ ਕਹਿਣ ਲੱਗੇ ਮਾਇਆ ਮਹਾਰਾਜ ਕਹਿੰਦੇ ਕੀ ਕਰਨੀ ਹੈ ਮਾਇਆ ਮਹਾਰਾਜ ਕਾਰਜ ਕਰਨਾ ਹੈ ਧੀ ਦਾ ਚੂੜਾ ਵੀ ਬਣਾਉਣਾ ਹੈ ਮਹਾਰਾਜ ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ ਇਹ ਫਿਰ ਸੇਵਾ ਆਪਾਂ ਲਾ ਦਿੰਦੇ ਕਿਹਦੀ ਲਾਈ ਆਮ ਲਸੀਹਾਂ ਦੇ ਰਹਿਣ ਵਾਲਾ ਭਗੀਰਥ ਸੀ ਭਗੀਰਥ ਸੁਲਤਾਨਪੁਰ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਆਏ 13-13 ਤੋਲਿਆ ਗੁਰੂ ਕੀ ਉਪਮਾ ਸੁਣ ਕੇ ਗੁਰੂ ਘਰ ਸਿੱਖ ਵੰਡ ਗਏ ਭਗੀਰਥ ਨੂੰ ਮਹਾਰਾਜ ਨੇ ਸੱਦਿਆ
ਮਾਰੇ ਕਹਿੰਦੇ ਭਾਈ ਫਕੀਰ ਭਾਈ ਮਰਦਾਨੇ ਦੀ ਧੀ ਦਾ ਵਿਆਹ ਹੈ ਚੂੜਾ ਬਣਾਉਣਾ ਹੈ ਚੂੜਾ ਵੀ ਮਹਿੰਗਾ ਸੁੰਦਰ ਕਿੱਥੋਂ ਬਣੇਗਾ ਭਾਈ ਫਕੀਰਤ ਕਹਿਣ ਲੱਗਿਆ ਮਹਾਰਾਜ ਲਾਹੌਰ ਉੱਥੇ ਕੌਣ ਹੈ ਸੱਚੇ ਪਾਤਸ਼ਾਹ ਉੱਥੇ ਇੱਕ ਸੇਠ ਹੈ ਮਨ ਸੁਖ ਸੇਠ ਜੀ ਦਾ ਨਾਮ ਅੱਛਾ ਜਾ ਕੇ ਭਾਈ ਮਰਦਾਨੇ ਦੀ ਧੀ ਲਈ ਚੂੜਾ ਬਣਾ ਕੇ ਲੈ ਕੇ ਦਮ ਸਾਧ ਸੰਗਤ ਜਦੋਂ ਭਾਈ ਫਕੀਰਤ ਲਾਹੌਰ ਪਹੁੰਚਿਆ ਮਨ ਸੁਖ ਸੇਠ ਦੀ ਦੁਕਾਨ ਤੇ ਜਾ ਕੇ ਬੇਨਤੀ ਕੀਤੀ ਔਰ ਗੁਰੂ ਨਾਨਕ ਦਾ ਜਸ ਕੀਤਾ ਉਹ ਮਨ ਸੁਖ ਸੇਠ ਆਪਣਾ ਕੰਮ ਕਰਦੇ ਹੋਏ ਨਾਲ ਉਹਦੇ ਮਨ ਵਿੱਚ ਭਾਵਨਾ ਜਾਗੀ ਕਹਿਣ ਲੱਗਿਆ ਇਹ ਜਿਸ ਗੁਰੂ ਦੀ ਤੂੰ ਮਹਿਮਾ ਕਰਦਾ ਹੈ ਕਿ ਮੈਂ ਦੀਦਾਰ ਕਰ ਸਕਦਾ ਉਸ ਦਾ ਕਹਿੰਦੇ ਕਿਉਂ ਨਹੀਂ ਤੁਸੀਂ ਚੂੜਾ ਬਣਾਓ ਤੇ ਛੇਤੀ ਛੇਤੀ ਫਿਰ ਮੇਰੇ ਨਾਲ ਚਲੋ ਸ਼ੁਭ ਕਾਮ ਹੈ ਦੇਰੀ ਕੈਸੀ ਕੈਸੀ ਦੇਰੀ ਕਰਨੀ ਹੈ ਭਾਗ ਜਾਗੇ ਕੀ ਇਹ ਨਿਸ਼ਾਨੀ ਜਦੋਂ ਭਾਗ ਜਾਗਦੇ ਨੇ ਫਿਰ ਮਹਾਰਾਜ ਦੀ ਬਾਣੀ ਸਮਝੋ ਮਿੱਠੀ ਲੱਗਦੀ ਮਿੱਠੀ ਲਾਗੀ ਸ੍ਰੀ ਗੁਰੂ ਬਾਣੀ ਰੱਬ ਦੀਆਂ ਗੱਲਾਂ ਮਿੱਠੀਆਂ ਮਿੱਠੀਆਂ ਜਿਹਨੂੰ ਲੱਗਣ ਲੱਗ ਪਈਆਂ ਸਮਝਿਓ ਉਹਦੇ ਭਾਗ ਜਾਗਣੇ ਸ਼ੁਰੂ ਹੋ ਗਏ ਨੇ ਹੁਣ ਸਾਧ ਸੰਗਤ ਮਨ ਸੁਖ ਸੇਠ ਭਾਈ ਫਕੀਰਤ ਦੇ ਨਾਲ ਗੁਰੂ ਜੀ ਦੇ ਦੀਦਾਰ ਕਰਨ ਆਇਆ ਤੇ ਸਾਧ ਸੰਗਤ ਗੁਰੂ ਨਾਨਕ ਦਾ ਹੋ ਕੇ ਰਹਿ ਗਿਆ ਆਖੋ ਜੀ ਸਤਨਾਮ ਜਦੋਂ ਬਾਬੇ ਦੇ ਬੋਲ ਸੁਣੇ ਮਨ ਮੋਹਿਤ ਹੋ ਗਿਆ ਹੋ ਗਿਆ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ ਦਾ ਹੋਕਾ ਆਵਾਜ਼ਾ ਲਾਇਆ ਉਸ ਸਮੇਂ ਦਾਤਾ ਤੇਰੇ ਵਰਗਾ ਜਤਾਰ ਨਹੀਂ ਵੇਖਿਆ ਦਿਆਲ ਨਹੀਂ ਵੇਖਿਆ ਤੇਰੀ ਉਪਮਾ ਮਹਾਨ ਮਹਿਮਾ ਅਪਾਰ ਹੈ ਤੇਰੀ ਮਹਾਰਾਜ ਕਿਰਪਾ ਕਰੋ ਜਿਸ ਕਾਰਜ ਨੂੰ ਮੈਂ ਕਰਾਂ ਉਹ ਕਾਰਜ ਮੇਰਾ ਰਾਸ ਹੋਵੇ ਮਹਾਰਾਜ ਕਹਿੰਦੇ ਜਿਹੜਾ ਕਾਰਜ ਕਰੇਗਾ ਰਾਸ ਹੋਵੇਗਾ ਮਨ ਸੁਖ ਸੇਠ ਤੇਰਾ ਹਿਰਦਾ ਸ਼ਬਦ ਹੈ ਗੁਰੂ ਜੀ ਦਾ ਵਚਨ ਪਾ ਲਿਆ ਤੇ ਸਾਧ ਸੰਗਤ ਮਨ ਸੁਖ ਸੇਠ ਜਿਹੜਾ ਸੀ ਨਾਮ ਇਹ ਵਪਾਰੀ ਵਪਾਰ ਹੋਰ ਦੇਸ਼ਾਂ ਵਿੱਚ ਵੀ ਕਰਨ ਜਾਇਆ ਕਰਦਾ ਸੀ ਹੁਣ ਗੁਰੂ ਨਾਨਕ ਦਾ ਸਿੱਖ ਹੈ ਇਮਾਨਦਾਰ ਹੈ ਗੁਰੂ ਕੇ ਸਿੱਖ ਵਿੱਚ ਕੋਈ ਖੋਟ ਨਹੀਂ ਹੁੰਦੀ ਇਹ ਗੱਲ ਯਾਦ ਰੱਖਿਓ ਗੁਰੂ ਕਾ ਸਿੱਖ ਜਿਹੜਾ ਅੰਦਰੋਂ ਤੇ ਬਾਹਰੋਂ ਖਾਲਸ ਹੁੰਦਾ ਸ਼ੁੱਧ ਹੁੰਦਾ ਗੁਰੂ ਕੇ ਸਿੱਖ ਵਿੱਚ ਮਿਲਾਵਟ ਨਹੀਂ ਹੈ ਜਿਹਦੇ ਅੰਦਰ ਮਿਲਾਵਟ ਹੈ ਗੁਰੂ ਕਾ ਸਿੱਖ ਨਹੀਂ ਹੈ ਇੱਥੇ ਤੇ ਚੋਰ ਵੀ ਗੁਰੂ ਨਾਨਕ ਦੇ ਸਿੱਖ ਬਣ ਗਏ ਬਿੰਗਵਾਲ ਨਿਕਲ ਗਏ ਨਾ ਉਹਨਾਂ ਸਰਬ ਡਾਕੂ ਵਰਗੇ ਜਿਹੜੇ ਡਾਕੇ ਮਾਰਦੇ ਸੀ ਚੋਰੀ ਤੇ ਗੁਜ਼ਾਰਾ ਸੀ ਇਹਨਾਂ ਦਾ ਦਿਨ ਰਾਤ ਚੋਰੀਆਂ ਕਰਦੇ ਸੀ ਉਹ ਵੀ ਗੁਰੂ ਨਾਨਕ ਦੇ ਬਚਨ ਪਾਉਣ ਵਾਸਤੇ ਚਿਖਾ ਬਣਾ ਕੇ ਅੱਗ ਵਿੱਚ ਸੜ ਕੇ ਬਲਣ ਦਾ ਇਰਾਦਾ ਬਣਾ ਬੈਠੇ ਸਨ ਸੜ ਜਾਣਾ ਬਲ ਜਾਣਾ ਗੁਰੂ ਦਾ ਬਚਨ ਮੈਨੂੰ ਮੁੱਲ ਦੇ ਦੇਵੇ ਆਹ ਵੀ ਐਸੇ ਵਚਨ ਬਾਣੀ ਦੇ ਜੇ ਕੋਈ ਸੁਣਾ ਦੇਵੇ ਮਹਾਰਾਜ ਕਹਿੰਦੇ ਨੇ ਉਹ ਮੈਨੂੰ ਲੱਗਦਾ ਹੈ ਜਾਨ ਤੋਂ ਪਿਆਰਾ
साहिब की बात आख है मेरे रबा ये कोई तेरी बात मैनू सुना दे वे शीश बटे कर बैसन दी ते सिर दी पेट ही चढ़ा दे और ता कुछ नहीं दे सकदा इना प्यार रब दी उस्तत करन वाले दे नाल ओदी वडियाई करन दे नाल जे कोई कर लवे ओदी हुकमा हो जावे अगे साध संगत तन गुरु गुरु नानक देव पातशाह महाराज ए मन सुख सेठ हर समय हर कार्य हर विच गुरु नानक नूं याद करके कार्ज करदे ओ कार्ज फतेह हो जांदा है आखो जी सतनाम श्री वाहेगुरु ओ कार्ज रास हो जांदा है विच करता पुरख खलोआ फिर वाल ना मिंगा साध संग इने अपना माल नाल जहाज लद के गुरु नूं याद कीता पहुंचिया किथे संगला दीप दी धरती ते एक टापू है समुंदर दे कंडे ते जदों उत्थे पहुंचिया ना ते उत्थों दा राजा सी राजा शिव नाम संगला दीप दी नगरी है राजे का हुक्म सी उन्हीं दिने उथों की प्रजा नो कोई भी घर विच चुल्ला ना बाले मेरे हुक्म की उलंघना ना कीती जावे हुण साध संग मंदे सी लोग राजा जो दुनिया का होया हुण साध संग ए जदों संगला दीप दे टापू ते पहुंचिया है मन सुख सेठ इन्हें अपने भोजन पानी बनाउन वास्ते उस कंडे ते उस नगरी ते कोल चुल्ला बालिया अग दा धुआं निकले किसे राहगीर ने वेख लिया जाके राजे कोल शिकायत कर दिती है तुहाडे हुक्म दी उलंघना हो गई विघन पै गया है राजा कहन लग्या एडा केड़ा बेपरवाह गया थे कि ओनू किसे ने दसिया नहीं दसिया भी होवेगा पर ओ नहीं किसे दी सुनदा क्यों नहीं सुनदा पता नहीं ओदे मन विच भरम नहीं राजा कहन लग्या हर साल दी तरह इदां ही हुंदा कोई क्रोपी ना आ जावे कुछ दिन रहिंदे हन समा रहिंदे चुल्ला ना बालिया रोको नूं जग बथेरा रोकिया जी नहीं रुकदा राजा आ गया आ के गुरु के सिख भाई मन सुख नूं कहन लग्या कौन है कित्थों आया दसिया सेठ ना व्यापारी व्यापार करन आया चंगा मुनाफा होया है भोजन पानी बन रहा इस करके चलिया जावा रह नहीं होया जो ऐसिया गल्लां सुनिया कह लग्या भरम नहीं है मन विच इत्थे चुल्ला नहीं बाल उलंघना हो गई भोजन पकान कोई भी किसी तरह का मिष्टान तैयार नहीं करना है साध संगत गुरु का सिख सी कहन लग्या कोई भरम नहीं है मन जो हुंदा है हो जावे मैनू किसी तरह का डर नहीं पै नहीं राजिया मैं गुरु का सिख जो सिख आख्या कीदा सिख गुरु नानक साहिब दा आखो जी सतनाम वाहेगुरु मैं गुरु का सिख कौन है गुरु नानक देव महाराज गुरु नानक देव महाराज जगत जलंदे नूं तारन वास्ते आए होए ने दुनिया दे भले वास्ते गुरु नानक देव पातशाह महाराज दी बाणी इलाही दरगाही है जो भी सुनदा है सुजवान हो जांदा है परमां तों रहत हो जांदा है ऐसी बाणी किहो जिहा गुरु है गुरु नानक जदों सुनिया कन्नां विच शब्द गूंजण लग पए
राजा शिवनाव कह लग्या मैनू दर्शन होणगे कदे ऐसे गुरु दे। कहण लग्या याद करदा नहीं महाराज आ जांदे, जे कोई प्रेम दी तार प्रेम दा कुंडा खड़कावे उदों दरवाजे खुल जांदे हन। खड़काउण वाला चाहीदा अंदरे ताला अंदरे चाबी, बस फिर चाबी लाउण वाला चाहीदा। लाउण वाला कौन है? मन। मन जुड़ गया, मन जित लिया जिन्हां ने उन्हां ने जंग जित लिया। जुड़िया रह जदों गुरु नानक साहिब महाराज की उपमा आपां गुरु की उपमा कर रहे, मन सुख सेठ ने गुरु की उपमा की, निहाल हो गया चा प्रगट हो गया। राजे लोग जे एक गल पिछे पै जान जड़ा नहीं छड़ते। हुण साध संगत कहण लग्या मैं गुरु नानक का दीदार करना है, दीदार करना है। ते साध संगत तू चौ सज्जन मैंडिया नहीं से सुतार, नैन महज तरस दे कद पसी दीदार। हर समय याद करता सी राजा शिवनाव, कदों आवेगा पमना दिया मालका, अखियां ने तरस लिया
ਫਿਰ ਬਿਲ ਪਕਰੇ ਆ ਮੋਰ ਵਾਲੀ ਹਾਲਤ ਹੋ ਗਈ ਮੇਰੀ ਜਿਵੇਂ ਮੋਰ ਬੱਦਲਾਂ ਦੇ ਮੀਂਹ ਨੂੰ ਲੋਚਦਾ ਜਿਵੇਂ ਬਬੀਹਾ ਸਵੰਤੀ ਬੂੰਦ ਨੂੰ ਲੋਚਦਾ ਹੈ ਜਿਵੇਂ ਭਵਰਾ ਫੁੱਲਾਂ ਦੀ ਖੁਸ਼ਬੂ ਨੂੰ ਲੋਚਦਾ ਹੈ ਜਿਵੇਂ ਪਤੰਗਾ ਪ੍ਰਕਾਸ਼ ਲੋ ਨੂੰ ਚਾਨਣ ਨੂੰ ਲੋਚਦਾ ਜਿਵੇਂ ਹਿਰਨ ਕੰਡੇ ਹਿੜੇ ਦੇ ਰਾਗ ਨੂੰ ਲੋਚਦੀ ਹੈ ਮੱਛੀ ਪਾਣੀ ਨੂੰ ਲੋਚਦੀ ਹੈ ਐਸੀ ਹਾਲਤ ਹੋ ਗਈ ਹੈ ਹੁਣ ਬੜੇ ਨਾ ਉੱਥੇ ਜਦੋਂ ਸੁਣਿਆ ਵੀ ਰਾਜੇ ਗੱਲ ਨਿਕਲਦੀ ਨਿਕਲਦੀ ਪ੍ਰਜਾ ਵਿੱਚ ਚਲੀ ਗਈ ਵੀ ਰਾਜੇ ਦੀ ਹਾਲਤ ਐਸੀ ਹੋਈ ਪਈ ਹੈ ਰਾਜਾ ਰੋਗੀ ਹੋ ਗਿਆ ਕਈ ਕਹਿਣ ਲੱਗੇ ਗੁਰੂ ਨਾਨਕ ਨੂੰ ਯਾਦ ਕਰਦਾ ਉਹ ਕਈ ਹੁਣ ਅਨਾੜੀ ਸੰਤਾਂ ਦੇ ਕੰਨਾਂ ਵਿੱਚ ਪੈ ਗਏ ਕੱਚੇ ਵੀ ਗੁਰੂ ਸਾਨੂੰ ਸਭ ਕਿਸੇ ਨੇ ਪੜਤਾਲ ਕੀਤੀ ਮਨਸੁਖ ਸੇਠ ਨੇ ਦੱਸਿਆ ਸੀ ਗੁਰੂ ਨਾਨਕ ਉਹਦਾ ਸਾਥੀ ਭਾਈ ਅਰਦਾਨਾ ਭਾਈ ਬਾਲਾ ਉਹਦੇ ਨਾਲ ਨੇ ਇੱਕ ਚੌਰ ਕਰਦਾ ਇੱਕ ਰਬਾਬ ਵਜਾਉਂਦਾ ਹੈ ਆਉਣਗੇ ਆਉਣਗੇ ਜ਼ਰੂਰ ਯਾਦ ਕਰਦਾ ਨਹੀਂ ਕਈ ਭੇਖ ਧਾਰੀ ਫਿਰ ਭੇਖ ਬਣਾ ਕੇ ਰਾਜੇ ਦੇ ਦਰਬਾਰ ਵਿੱਚ ਚਲੇ ਜਾਣਾ ਕਹਿਣਾ ਇਹ ਗੁਰੂ ਨਾਨਕ ਹੈ ਭੇਖੀਆਂ ਬੜੀ ਗੋਜ ਕਥਾ ਹੈ ਸਾਧ ਸੰਗਤ ਚੰਗੇ ਚੰਗੇ ਪਕਵਾਨ ਬਣਾ ਕੇ ਆਪਣੀਆਂ ਰਾਣੀਆਂ ਕੋਲੋਂ ਜਿਹੜੇ ਆਖਦੇ ਸੀ ਅਸੀਂ ਨਾਨਕ ਆਖੇ ਅਸੀਂ ਜਗਤ ਦਾ ਭਲਾ ਕਰਨ ਵਾਸਤੇ ਆਏ ਉਹਨਾਂ ਨੂੰ ਛਕਾਉਣੇ ਰਾਤੋ ਰਾਤ ਲੈ ਕੇ ਉੱਡ ਪੁੱਡ ਜਾਂਦੇ ਉਡੰਤ ਹੋ ਜਾਂਦੇ ਪਤਾ ਨਹੀਂ ਸੀ ਲੱਗਦਾ ਸਾਧ ਸੰਗਤ ਰਾਜਾ ਸਵੇਰ ਨੂੰ ਆ ਕੇ ਵੇਖਦਾ ਸੀ ਉੱਥੇ ਕੋਈ ਲੀਰ ਨਾ ਕੱਪੜਾ ਜਿਹੜੇ ਮਿਸਤਰੀਆਂ ਤੇ ਪੈਣਾ ਉਹ ਵੀ ਲੈ ਜਾਣੇ ਚੁੱਕ ਕੇ ਵੇਖੀ ਆਉਂਦੇ ਏਦਾਂ ਕਰਦਿਆਂ ਕਰਦਿਆਂ ਪਤਾ ਨੀ ਕਿੰਨੇ ਕਾਏ ਨਾਨਕ ਬਣ ਕੇ ਲੁੱਟ ਲੈ ਗਏ ਰਾਜਾ ਲੁੱਟਦੇ ਰਹੇ ਲੁੱਟਦੇ ਰਹੇ ਰਾਜਾ ਇਹੀ ਆਸ ਵਿੱਚ ਸੀ ਇਹ ਗੁਰੂ ਨਾਨਕ ਹੋਵੇਗਾ ਇਹ ਗੁਰੂ ਨਾਨਕ ਹੋਵੇਗਾ ਪਰ ਅਖੀਰ ਸਮਝਿਓ ਰਾਜੇ ਦਾ ਦਿਲ ਟੁੱਟ ਗਿਆ ਸ਼ਰਧਾ ਟੁੱਟ ਜਾਂਦੀ ਹੈ ਜਦੋਂ ਕਿਸੇ ਦੇ ਔਪਣ ਵੇਖਦੇ ਕਿਸੇ ਨੇ ਕਹਿ ਦਿੱਤਾ ਨਾਨਕ ਹੈ ਹੀ ਨਹੀਂ ਇਹ ਤੇ ਐਵੇਂ ਕਿਸੇ ਨੇ ਰਾਜਾ ਤੈਨੂੰ ਭੁਲੇਖਾ ਪਾ ਦਿੱਤਾ ਨਹੀਂ ਗੁਰੂ ਦਾ ਸਿੱਖ ਝੂਠ ਨਹੀਂ ਬੋਲ ਕੇ ਗਿਆ ਗੁਰੂ ਨਾਨਕ ਆਏ ਨੇ ਸੰਸਾਰ ਤੇ ਜ਼ਰੂਰ ਆਉਣਗੇ ਪਰ ਇੱਕ ਆਸ ਆਸ ਕੀ ਹੈ ਜਿਹੜੀ ਅਰਦਾਸ ਆਪਾਂ ਕਰਦੇ ਸਮਝਿਓ ਇਹ ਆਸ ਹੈ ਸਾਡੀ ਸਾਡਾ ਭਰੋਸਾ ਹੈ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਕਹਿੰਦੇ ਸੀ ਸਿੱਖ ਨੂੰ 10 ਨਹੀਂ 20 ਦੀ 100% ਭਰੋਸਾ ਅਰਦਾਸ ਤੇ ਹੋਣਾ ਚਾਹੀਦਾ ਅਰਦਾਸ ਵਿੱਚ ਬੜੀ ਵੱਡੀ ਤਾਕਤ ਹੈ ਸਾਧ ਸੰਗਤ ਉਹ ਸਮੇਂ ਫਿਰ ਰਾਜਾ ਸ਼ਿਵ ਨਾਭ ਅਰਦਾਸਾਂ ਕਰਦਾ ਸੀ ਗੁਰੂ ਨਾਨਕ ਦੇ ਚਰਨਾਂ ਵਿੱਚ ਬੜੇ ਆਏ ਨਾਨਕ ਬਣ ਬਣ ਕੇ ਲੁੱਟ ਕੇ ਲੈ ਗਏ ਮੈਨੂੰ ਹੇ ਸੱਚੇ ਪਾਤਸ਼ਾਹ ਨਿਰੰਕਾਰ ਆ ਜਾਓ ਨਾ ਤੁਸੀਂ ਜਿੱਥੇ ਵੀ ਹੋ ਉਹ ਡੁੱਬਦੇ ਪੱਥਰਾਂ ਨੂੰ ਤਾਰਨ
सागर नीर भरिया तिते अवन हमारे दया करो इसमें पावो डुबते पत्थर सचे पातशाह तुसी डुबदे हुए पत्थरां नूं तारन वाले हे गुरु नानक देव पातशाह महाराज आओ ना अपनी मौज विच आजो राजा तुहानूं दिन रात याद करदा है टुट गया राजा अनाड़ी बन के आए हुए जिहड़े अपने आप नूं गुरु नानक दा रूप आखदे ने उन्हां दे दर्शन कर करके हार गया मैं थक गया बाबा नानक मैं की करा मैं किधर नूं जावा झट मेरा गुजरदा नहीं सा संग इतिहास दसदा है राजे दा इक बाग सी बड़ा हरिया भरिया आ राजा परशुराम दा उहदा माली सी मंत्री भी सी संतरी कह लो मंत्री कह लो साध संग राजा आप जाके वेखदा हुंदा सी उन्हां फुल्लां नूं उन्हां बगीचियां नूं परशुराम कोलों गड़वाई करा करा के बगीची हार शिंगार बना के रखदा सी उस बगीची दा भुल गया शुद्ध की ना शुद्ध रही ओ बगीची ओ बाग ओ सुख गया ऐसा बिरहों दा रो ऐसी बैराग वाली हालत राजे दी हो गई ते सा संग उस समय महापुरख ना जदो संसार तो चले जाते ने जेड़े प्रेमी फिर प्यार करने वाले होंगे ने ना वो ऐसिया भी धारना पढ़ते सुने गए दी बोल सुख गए शरीर रूपी बाग दे किथे जाके मैं गया मालिया जाके फुल बगीचियां वेखो भी सुख गईयां
राजा कहन लग्या मेरा ते अंदर ही सुख गया है। मैं किसी नू की जाके दसा किसी नू की विखा। कबीर बिरहो पियंदो मन वसे मंत न माने कोई। पानी दा फैसला है जदों रोग लग जावे बिरहो दा बैराग लग। आराम योगी ना जीए जीए ता बौरा होए उदी हालत बौरियां वाली बन जाती जिवें कमला प्रश्न है। मेरे साध संग संतरी कह लग्या एक बारी बाग चल के वेखो तेसी तुहाडा मन होला हो जाएगा। निकलो राज बाग वेखो। जदों राजा शिवनाभ बाग विच आया ना बगीची विच आहा वी ऐसी हालत सी ना उहदी इतिहास विच। राजा उहना दरख्त जिहड़े फुल सी ना दरख्त सी टाणियां सी सुकियां पईयां उहना बिरछां दे नाल गल्लां करदा वेखिया उहदे संतरी ने की आदा सी। ओ बिरछो दास पातिओ गुरु नानक जी बिरछो महाराज की गल हो गई। गुरु नानक देव पातशाह महाराज कहिंदे भाई बालिया साडा नां लै लै के उत्थे गए ने भेख बना बना के वी असी हां गुरु नानक। जे अज राजे नूं दीदार असले गुरु दा नां होया ते महाराज कहिंदे फिर राजा कहेगा भी गुरु नानक आया ने संसार ते। महाराज कितनी क दूर है संगला दीप इथों। महाराज कहते 39 लाख योजन
ਸੱਚੇ ਪਾਤਸ਼ਾਹ ਏਡੀ ਦੂਰ ਪੈਦਲ ਨਹੀਂ। ਇਹ ਤੇ ਫਿਰ ਹੁਣ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਸੁਰਤ ਦੁਆਰਾ ਪਿੰਡਾਂ ਤੈਅ ਕਰਨਾ ਪੈਣਾ। ਤਰੋ ਧਿਆਨ ਧਿਆਨ ਧਰਿਆ, ਮਹਾਰਾਜ ਏਡੇ ਏਡੇ ਵੱਡੇ ਸਮੁੰਦਰ ਕਿਵੇਂ ਲੰਘਾਂਗੇ। ਸਾਧ ਸੰਗਤ ਇੱਕ ਵਾਰੀ ਧਾਰਨਾ ਪੜੀ ਸੀ, ਪਿਛਲਾ ਸਮਾਂ ਵੀ ਯਾਦ ਕਰਿਓ। ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ, ਮਾਤਾ ਜੀ ਤੇਰੇ ਲਾਡਲੇ। ਮਾਂ ਨੇ ਆਖਿਆ ਸੀ ਮਾਤਾ ਤ੍ਰਿਪਤਾ ਨੇ, ਪੁੱਤਰ ਕਿੱਧਰ ਜਾਵੇਗਾ ਜੰਗਲ ਵੇਲੇ ਨੇ। ਸੌਣ ਨੂੰ ਥਾਂ ਨਹੀਂ ਹੈ, ਰੋੜਿਆਂ ਟਿੱਬਿਆਂ ਤੇ ਕੰਡਿਆਂ ਤੇ ਕਿਵੇਂ ਗੁਜ਼ਾਰੇਗਾ। ਭਾਈ ਗੁਰਦਾਸ ਜੀ ਕਹਿੰਦੇ ਹਨ, ਭਾਦੀ ਕਰੀ ਤਪੱਸਿਆ ਵੱਡੇ ਭਾਗ, ਹਰ ਸਿਉਂ ਬਣਿਆ ਕਰੇਤ ਆਕ ਹਾਰ ਕਰ, ਰੋੜਾਂ ਦੀ ਗੁਰ ਕਰੀ ਵਿਛਾਈ। ਮਹਾਰਾਜ ਨੇ ਆ ਰੋੜੇ ਵੱਡੇ ਵੱਡੇ ਪੱਥਰਾਂ ਦੀ ਸਰਾਣੇ ਲਾ ਲਏ। ਉੱਚੇ ਟਿੱਬਿਆਂ ਦੇ ਉੱਪਰ ਹੀ ਮਹਾਰਾਜ ਚੌਂਕੜਾ ਮਾਰ ਕੇ ਬਹਿ ਗਏ। ਜਿੱਥੇ ਵੀ ਗਏ ਬਰਿਸ਼ਾਂ ਦੇ ਨਾਲ ਢੋਲ ਲਾ ਕੇ ਸਾਰੀ ਸਾਰੀ ਰਾਤ ਗੁਜ਼ਾਰ ਦਿੱਤੀ ਸੰਸਾਰ ਦੇ ਭਲੇ ਲਈ। ਮਹਾਰਾਜ ਕਹਿਣ ਲੱਗੇ, ਸਮੁੰਦਰ ਆਪੇ ਪਾਰ ਹੋ ਜਾਣੇ ਨੇ, ਸ਼ਬਦ ਦਾ ਧਿਆਨ ਧਰੋ। ਇੱਕ ਤੇ ਉਹ ਸਾਗਰ ਹੈ, ਇੱਕ ਇਹ ਸੰਸਾਰ ਸਾਗਰ ਹੈ, ਇਹਦੇ ਵਿੱਚੋਂ ਵੀ ਸ਼ਬਦ ਦੁਆਰਾ ਹੀ ਪਾਰ ਹੋਇਆ ਜਾਣਾ। ਜਦੋਂ ਅਸੀਂ ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜਾਂਗੇ ਤਾਂ ਸਾਧ ਸੰਗਤ ਪਹੁੰਚਦੇ ਸੀ ਮਹਾਰਾਜ ਕਿਤੇ ਐਮਨਾਬਾਦ ਦੀ ਧਰਤੀ ਤੇ, ਬਾਬਰ ਵਰਗਿਆਂ ਦੇ ਕੋਲ ਵੀ ਪੜਿਆ ਸੀ ਸ਼ਬਦ ਰਿਹਾ ਨੀ ਜਾ ਰਿਹਾ। ਪੜੀਏ ਪਿਆਰ ਨਾਲ, ਸਮਾਂ ਪਿਆ ਆਪਣੇ ਕੋਲੇ ਤੱਕਿਆ ਬਾਬਰ ਦੇ ਇੱਕ ਮਸਤਾਨਾ ਜੋਗੀ
चलदे हुए महाराज राजे शिव नाम दा जेड़ा बाग सुखा होया सी ना, जिथे बाबा पैर धरे सुनियो, जदों महाराज सतगुरु जी ने उस सुखे हुए बाग विच अपना चरण टिकाया, बाग हरिया भरिया हो गया। आखो जी सतनाम श्री वाहेगुरु, सुखे हरे किए खिन माहे, अमृत साध संगत। ऐसे महाराज के चरण पैण दे नाल ओ हरिया बाग, ऐसा हरिया हरियावल अंगला छट गए, ओ दरख्त फुल ते फल टहकन लग पए। परसु माली वेख के हैरान हो गया, ऐसा केड़ा वकी, पहला कदे ऐसा नहीं होया, सारा बाग सुका पड़िया, ए नानक बन बने। पर महाराज जी बाणी कहंदी, जिथे जाए वहे मेरा सो थान सुहंदा, गुरसिखी सो थान पालिया लै तुरू। जिथे महाराज दे चरण पै जन, चुक चुक के धूड़ी मथे नू लावा, चुम्मा उस धरती नू मैं। साध संग महाराज दे लई आसन लाया, परसु राम नहीं बैठे, चंगे पकवान लियाया नहीं छके, पिटावां अर्पण कीतियां लोड़ दी अख भर के नहीं वेखी। महाराज तरख दे हेठां बह गए, बथेरियां मिन्तां कीतियां, कुछ तां छको फकीर साईं पिंडा तह करके आई, इत्थे आउणा सौखा है, बड़ी दूरों आए। महाराज कहिंदे नहीं, हुण साध संग सुनेहा गया राजे शिव नाम, राजन फकीर साईं आए ने जापदा गुरु नानक साहिब। महाराज ने आखण लग्या, मैं नहीं करने दर्शन, मन टुटा सी, मैं नहीं करने दर्शन एहो जे बाबे दे, एहो जे गुरु नानक दे, पहला वर्गा ही होवेगा, जिहो जे पहला आए मैं नहीं जाना। माली कहण लग्या, चलो ते सही, कहिंदे दे दिओ पिटावां, दे दिओ वस्त्र, दे दिओ जो कुछ मंगदे ने, मैं नहीं जाना। कहिंदे पिटावां वी अर्पण कीतियां, फिर खाण नूं कुछ दे दिओ, खा पी के जाऊं। कहिंदे ओदां ही पए ने पदार्थ, ओदां ही बने बनाए, ऐ थाल भरे पए ने, ਉਹਤੇ ਵੇਖਦਾ ਵੀ ਨਹੀਂ। ਕਹਿੰਦੇ ਪਲੰਘ ਡਾ ਦਿਓ, ਲੰਮਾ ਪੈ ਜਾਏਗਾ, ਆਰਾਮ ਕਰੇਗਾ, ਸੌਂ ਜਾਵੇਗਾ। ਕਹਿੰਦੇ ਨਾ, ਪਲੰਘ ਤੇ ਵੀ ਨਹੀਂ ਬੈਠਾ। ਸੋਚੀ ਪੈ ਗਿਆ ਰਾਜਾ, ਇਹੋ ਜਿਹਾ ਕਿਹੜਾ ਫਕੀਰ, ਏਡਾ ਬੇਪਰਵਾਹ, ਕਿਤੇ ਕੋਈ ਪਖੰਡ ਤੇ ਨਹੀਂ ਕਰਦਾ ਵੀ ਆਖੋ ਜੀ ਸਤਨਾਮ। ਆਪਣੇ ਆਪ ਸ਼ੰਕਾ ਪੈ ਗਿਆ ਸੀ ਨਾ, ਪਤਾ ਨੀ ਕਿੰਨੇ ਕਾਇ ਸੀ, ਲੁੱਟ ਲੁੱਟ ਲੈ ਗਏ। ਹੁਣ ਸਾਧ ਸੰਗ ਮਾਲੀ ਨੇ ਆਖਿਆ, ਇੱਕ ਵਾਰੀ ਦੀਦਾਰ ਤਾਂ ਕਰੋ, ਉਹਦਾ ਨੂਰ ਵੱਖਰਾ ਹੈ।
ਜਦੋਂ ਇਹ ਗੱਲ ਦੱਸੀ ਨਾ ਕਿਹੜੀ ਗੱਲ ਸੀ ਉਹ ਕਹਿਣ ਲੱਗਿਆ ਰਾਜਨ ਜਦੋਂ ਇਹ ਫਕੀਰ ਸਾਈਂ ਆਇਆ ਇਹਦੇ ਪੈਰ ਇਹਦੇ ਚਰਨ ਪੈਣ ਦੇ ਨਾਲ ਸੁੱਕਾ ਹੋਇਆ ਬਾਗ ਹਰਿਆ ਭਰਿਆ ਹੋ ਗਿਆ ਖੋਜੀ ਸਤਨਾਮ ਗੁਰੂ ਨਾਨਕ ਸਾਹਿਬ ਆਏ ਚੱਲ ਆਈਆਂ ਨਾਲ ਬਗਾਰ ਗੁਰੂ ਨਾਨਕ ਸਾਹਿਬ ਆਏ ਚੱਲ ਆਈਆਂ ਨਾਲ ਬਗਾਰ ਗੁਰੂ ਨਾਨਕ ਸਾਹਿਬ ਆਏ ਚੱਲ ਆਈਆਂ ਨਾਲ ਬਹਾਰਾ ਗੁਰੂ ਨਾਨਕ ਸਾਹਿਬ ਆਏ ਚੱਲ ਆਈਆਂ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਆ ਕੇ ਚਰਨਾਂ ਤੇ ਨਮਸਕਾਰ ਕੀਤੀ ਪਿਟਾਵਾਂ ਰੱਖਦਾ ਹੈ ਮਾਇਆ ਅਰਪਣ ਕਰਦਾ ਹੈ ਮਹਾਰਾਜ ਕਹਿੰਦੇ ਰਾਜਨ ਲੋੜ ਨਹੀਂ ਪਰ ਮੈਨੂੰ ਲੋੜ ਹੈ ਤੁਹਾਡੀ ਮੈਂ ਆਸਾ ਕਰ ਕਰ ਜੀਵਾਂ ਆ ਦਿਨ ਆਇਆ ਸੱਚੇ ਪਾਤਸ਼ਾਹ ਧੰਨ ਪਾ ਬੈਰਾਗੀ ਸੀ ਰਾਜਾ ਬਹੁਤ ਬੈਰਾਗ ਇਤਨਾ ਰੁਦਨ ਕੀਤਾ ਉਹਨੇ ਮਹਾਰਾਜ ਕਹਿਣ ਲੱਗੇ ਕਿਸੇ ਚੀਜ਼ ਦੀ ਲੋੜ ਨਹੀਂ ਹੈ ਜਾ ਜਾ ਕੇ ਧਰਮਸ਼ਾਲਾ ਬਣਾ ਚਲੋ ਮਹਾਰਾਜ ਮੇਰੇ ਮਹਿਲਾਂ ਵਿੱਚ ਨਹੀਂ ਮਹਿਲਾਂ ਵਿੱਚ ਨਹੀਂ ਜਾਣਾ ਅਸੀਂ ਮਹਿਲਾਂ ਵਿੱਚ ਰਹਿਣ ਵਾਸਤੇ ਨਹੀਂ ਆਏ ਮਹਾਰਾਜ ਇੱਕ ਵਾਰੀ ਤੇ ਚੱਲੋ ਨਹੀਂ ਲੈ ਕੇ ਜਾਣਾ ਤੇ ਪਿੰਡ ਤੋਂ ਬਾਰ ਬਾਰ ਧਰਮਸ਼ਾਲਾ ਬਣਾਓ ਧਰਮਸ਼ਾਲਾ ਗੁਰਦੁਆਰਾ ਸਮਝਿਓ ਗੁਰੂ ਕਾ ਉਹਨਾਂ ਸਮਿਆਂ ਵਿੱਚ ਧਰਮਸ਼ਾਲਾ ਕੀ ਜਾਂਦੀ ਸੀ
ਹੁਣ ਸਾਧ ਸੰਗਤ ਰਾਜਾ ਕਹਿਣ ਲੱਗਿਆ ਠੀਕ ਹੈ ਮਹਾਰਾਜ ਮੈਂ ਹੁਣੇ ਹੀ ਜਾਂਦਾ। ਚਲਿਆ ਗਿਆ ਕਾਰੀਗਰ ਲਾ ਧਰਮਸ਼ਾਲਾ ਬਣਾਉਣੀ ਸ਼ੁਰੂ ਕਰ ਦਿੱਤੀ। ਜਾਇਓ ਨਾ ਕਿਤੇ ਕਹਿਣ ਲੱਗਿਆ ਇੱਥੇ ਹੀ ਰਹਿਓ ਇੱਥੇ ਹੀ। ਹੁਣ ਸਾਧ ਸੰਗਤ ਉਹ ਸਮੇਂ ਫਿਰ ਧਰਮਸ਼ਾਲਾ ਤਿਆਰ ਹੋ ਗਈ ਦੌੜੇ ਆਇਆ। ਜਦੋਂ ਆ ਕੇ ਵੇਖਦੇ ਉੱਥੇ ਗੁਰੂ ਨਾਨਕ ਦੇਵ ਮਹਾਰਾਜ ਹੈ ਨੀ। ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਬਸ ਇੱਧਰ ਉੱਧਰ ਪੁੱਛਦਾ ਗੁਰੂ ਨਾਨਕ ਮਹਾਰਾਜ ਕਿੱਥੇ ਗਏ ਕਿੱਥੇ ਗਏ। ਲੱਭਦਾ ਹੈ ਆਵਾਜ਼ਾਂ ਦਿੰਦਾ ਹੈ। ਬਿਰਹੋਂ ਦਾ ਰੋਗ ਐਸਾ ਹੈ ਇਹਨੂੰ ਲੱਗ ਜਾਵੇ ਮਨ ਵੈਰਾਗੀ ਹੋ ਗਿਆ ਜੀ। ਬਿਰਹੋਂ ਵਾਲਾ ਜੀ ਰੋਗ ਬੁਰਾ ਜਲਦਾ ਵਜਿਆ। ਕੀ ਵੇਖਦੇ ਨੇਤਰ ਖੁੱਲੇ ਗੁਰੂ ਨਾਨਕ ਸਾਹਿਬ ਮਹਾਰਾਜ ਪ੍ਰਕਾਸ਼ ਸਰੂਪ ਨਜ਼ਰੀ ਪਿਆ। ਜਾਨ ਵਿੱਚ ਜਾਨ ਆ ਗਈ। ਦੀਦਾਰ ਕਰਕੇ ਨਿਹਾਲ ਚਰਨ ਫੜ ਲਏ ਮਹਾਰਾਜ ਜਾਇਓ ਨਾ ਹੁਣ ਨਾ ਇਹ ਵਿਛੋੜਾ ਮੇਰੇ ਕੋਲੋਂ ਚੱਲਿਆ ਨਹੀਂ ਜਾ ਰਿਹਾ ਸੱਚੇ ਪਾਤਸ਼ਾਹ ਮੈਂ ਧਰਮਸ਼ਾਲਾ ਬਣਾਤੀ ਚਲੋ ਉਹਦੇ ਵਿੱਚ ਮਹਾਰਾਜ ਬਿਰਾਜਮਾਨ ਹੋਵੋ। ਗੁਰੂ ਸਾਹਿਬ ਸਾਧ ਸੰਗਤ ਉਹ ਸਮੇਂ ਫਿਰ ਰਾਜੇ ਸ਼ਿਵ ਨਾਮ ਦੇ ਨਾਮ ਧਰਮਸ਼ਾਲਾ ਵਿੱਚ ਗਏ। ਇਤਿਹਾਸ ਦੱਸਦਾ ਹੈ ਐਸੀਆਂ ਐਸੀਆਂ ਵਿਚਾਰਾਂ ਬਾਬੇ ਨਾਨਕ ਨੇ ਸ਼ਿਵ ਨਾਮ ਰਾਜੇ ਨਾਲ ਕੀਤੀਆਂ ਜਿਹੜੀਆਂ ਕਿਸੇ ਅਨਾੜੀ ਸੰਤ ਨੇ ਕੀਤੀਆਂ ਹੀ ਨਹੀਂ। ਰਾਜ ਭਾਗ ਵਿੱਚ ਰਹਿੰਦਿਆਂ ਹੋਇਆਂ ਸਮਝਿਓ ਇਸ਼ਾਰਾ ਬਹੁਤ ਬੜੇ ਸੁੱਖ ਹੁੰਦੇ ਨੇ ਰਾਜ ਭਾਗਾਂ ਵਿੱਚ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਅੱਖਾਂ ਖੋਲ ਦਿੱਤੀਆਂ ਇਹ ਭੋਗ ਰਸ ਕੀ ਵਾਸ਼ਨਾਵਾਂ ਜਿਹੜੀਆਂ ਨੇ ਰਾਜਨ ਇਹ ਇੱਥੇ ਰਹਿ ਜਾਣੀਆਂ ਹਨ। ਖੁਦਾ ਨੂੰ ਨਾਮ ਪਾਉਂਦਾ ਹੈ ਤੇ ਸਾਧ ਸੰਗਤ ਰਾਜੇ ਨੇ ਪਰਖ ਕੀਤੀ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ। ਬੜੇ ਨੱਚਣ ਗਾਉਣ ਵਾਲੀਆਂ ਇਸਤਰੀਆਂ ਵੀ ਭੇਜੀਆਂ ਚਰਨ ਪੁੱਟਣ ਵਾਸਤੇ ਮਹਾਰਾਜ ਕਹਿੰਦੇ ਗਾਸ਼ੋ ਪੁੱਤਰੀ ਰਾਜ ਕੁਮਾਰ ਇਹ ਕੰਮ ਤੁਹਾਨੂੰ ਨਹੀਂ ਪਾਉਂਦੇ। ਔਰ ਸਾਧ ਸੰਗਤ ਫਿਰ ਰਾਜੇ ਨੇ ਮਹਾਰਾਜ ਉਪਦੇਸ਼ ਲੈ ਕੇ ਗੁਰੂ ਜੀ ਦਾ ਸਿੱਖ ਬਣੇ। ਐਸਾ ਸਿੱਖ ਧਰਮਸ਼ਾਲਾ ਵਿੱਚ ਸਤ ਸੰਗਤ ਹੋਣ ਲੱਗ ਪਈ। ਇੱਕ ਜਮਲਾ ਜੱਟ ਹੋਇਆ ਹੈ ਗਾਇਕ ਉਹ ਜਦੋਂ ਦਾ ਕਿਤੇ ਵੀ ਘਰਾਂ ਵਿੱਚ ਕੋਈ ਸ੍ਰੀ ਅਖੰਡ ਪਾਠ ਸਾਹਿਬ ਕਰਾਉਂਦਾ ਹੈ ਹੁਣ ਤਾਂ ਪਤਾ ਨੀ ਪਹਿਲਾਂ ਘਰਾਂ ਵਿੱਚ ਇੱਕ ਉਹਦਾ ਰਿਕਾਰਡ ਚੱਲਦਾ ਸੀ ਆਪਾਂ ਪੜ੍ਹੀਏ ਸਾਰੇ ਜਿਹੜੇ ਸਤਿਗੁਰੂ ਨਾਨਕ ਤੇਰੀ ਲੀਲਾ ਪਿਆਰੀ ਸਤਿਗੁਰੂ ਨਾਨਕ ਤੇਰੀ ਲੀਲਾ ਪਿਆਰੀ
ਕੇ ਆਪੇ ਪੜੀ ਅੱਗੇ ਤੁਹਾਨੂੰ ਆਉਂਦਾ ਹੋਏਗਾ ਮੈਨੂੰ ਨਹੀਂ ਆਉਂਦਾ ਬਾਕੀ ਤੁਸੀਂ ਪੜ੍ਹ ਲਿਓ ਹੈ ਤਾਂ ਬਹੁਤ ਕੁਝ ਹੁਣ ਸਾਧ ਸੰਗਤ ਨਿਆਰੀ ਹੈ ਹੀ ਬਾਬੇ ਨਾਨਕ ਦੀ ਲੀਲਾ ਕਿੱਥੇ ਕਿੱਥੇ ਜਾ ਕੇ ਕਿਹਦੀ ਕਿਹਦੀ ਭਾਵਨਾ ਨੂੰ ਭਾਗ ਨਹੀਂ ਲਾਇਆ ਪੜਾ ਇਤਿਹਾਸ ਬਹੁਤ ਕੁਝ ਪਿਆ ਹੈ ਇੱਕ ਦਿਨ ਆਪਾਂ ਨਹੀਂ ਸੁਣਾ ਸਕਦੇ ਇੱਕ ਦਿਨ ਜੇ ਲਾ ਲਈਏ ਨਹੀਂ ਬਾਬੇ ਨਾਨਕ ਦੀਆਂ ਤੇ ਗੱਲਾਂ ਜੇ ਰੋਜ਼ ਕਰੀਏ ਤਾਂ ਵੀ ਮੁਕੀਆਂ ਨਹੀਂ ਜਾਣੀਆਂ ਆਓ ਜੀ ਆ ਸ਼ਬਦ ਪੜ੍ਹ ਕੇ ਪ੍ਰੰਤ ਆਪਾਂ ਸਮਾਪਤੀ ਕਰ ਦੇਣੀ ਹੈ ਜੀ ਨਾਨਕੀ ਗਵੀਰ ਦੀਆਂ ਗੱਲਾਂ ਨੇ ਨਿਆਰੀਆਂ ਨਾਨਕੀ ਗਵੀਰ ਦੀਆਂ ਗੱਲਾਂ ਨੇ ਜੀ ਨਾਨਕੀ ਕਵੀਰ ਦੀਆਂ ਗੱਲਾਂ ਹੋਣ ਵੀ ਕਿਉਂ ਨਾ ਨਿਆਰੀਆਂ ਹਰ ਕੋਈ ਯਾਰੀ ਪਾਈ ਫਿਰਦਾ ਕੋਈ ਕਿਸੇ ਨਾਲ ਕੋਈ ਕਿਸੇ ਨਾਲ ਪਰ ਬਾਬੇ ਨਾਨਕ ਦੀਆਂ ਗੱਲਾਂ ਕੈਸੀਆਂ ਅਗਲੀ ਪੰਕਤੀ ਵਿੱਚ ਸੁਣੋ ਨਾਨਕੀ ਕਵੀਰ ਦੀਆਂ ਗੱਲਾਂ ਨੇ ਜੰਗਲਾਂ ਦੇ ਰੁੱਖਾਂ ਨਾਲ ਪਾਈਆਂ ਜੀ ਨਜ਼ਾਰੀਆਂ ਕੀ ਦੇ ਵੀਰ ਨੀਆਂ ਨਾਨਕੀ ਕਵੀਰ ਦੀਆਂ ਗੱਲਾਂ ਤੇ
कितना समय प्रवान कर लेना। काफी दिनों तो आप सारिया संगत इसे तरह प्यार विच बह के गुरु ग्रंथ साहिब महाराज जी की बाणी दा आनंद माणदे आ रहे हो, सेवादार सेवा करी जा रहे हो। सो साध संग अज भी सवेर तो सेवा दे प्रवाह चल रहे सन बाणी दे नाल नाल, शामा नूं भी सेवा गुरु के लंगरां दे प्रवाह चल रहे, अगली सेवा गुरु के लंगरां दे। धन गुरु कलगीधर पातशाह महाराज का प्रकाश दिहाड़ा जो मना, सरदार मोहन सिंह जी अते सरदार रविंदर सिंह जी हिंदू वीर जी इन्हों परिवार वालों गुरु के लंगरां की सेवा लई गई। धन पाव वेखो कितने गुरु सेवादार पहला खड़े हुए, महाराज के पछाके की सेवा, चंदोआ साहब की सेवा, थड़ा साहब की सेवा, किड़िया सेवावां वेखो महाराज जी किना किना तो करौनियां ये भी लै गए। आखो जी सतनाम श्री वाहिगुरु, ये भी सेवा लै गए सेवादार। इत्थे पिटावां वाले भी खड़े हुए ने, अगली सेवा साडी झोली। इत्थे फुल्लां वाले भी खड़े हुए महाराज, मेरा लखन अपने दर करदा प्यार, सेवावां संगतां नूं बख्शदे रहण। बेअंकुलां चुकां गुरु की संगत सतगुरु जी बख्शण योग ने, गुरु दे चरणां नाल जुड़ीए। धन गुरु ग्रंथ साहिब महाराज साडे गुरु ने, एक एक बचन महाराज दा अपने हिरदे अंदर वसाई। साध संग सारियां संगतां नूं सतगुरु गुरु नानक देव पातशाह महाराज के प्रकाश दिहाड़े दियां लख लख वधाईयां होण जी। आओ गुरसपुत्र अरदास हुक्मनामे महाराज अपने निज आसना ते विश्राम करनगे, फिर अस्तबाजी होवेगी। सारियां संगतां ने रौला नहीं पाउणा, प्यार नाल बह के नौजवानां ने अस्तबाजी करनी है, प्रेम नाल बह के तुसी सारिया ने आनंद माणना है। साडे प्रबंधक वीर बड़े सुजवा, एक वारी गल कह दियो मजाल दे मुख भी मोड़ जा। बड़ी सूझ बूझ महाराज जी ने बख्शिश कीती है सेवादारां नूं, इन्हां दे सिर ते भी महाराज इसे तरह मेहर भरिया हथ रख के अपने दर घर की सेवा। धन गुरु नानक देव पातशाह महाराज लैण सारिया के घर परिवार देशों विदेशों महाराज तंदुरुस्तियां दे चढ़दियां कलां दे दान बख्शिश करन। गुरु नानक दा घर सारिया की सुख मंगदा, नानक नाम चढ़दी कला सरबत। आओ हाजरी गवाओ समाप्ति करिए। धन है धन है धन है गुरु नानक साहिब, धन उच्ची बोले हुण बीबियां मठियां हो गईयां ने, सुर उच्ची लाउना सुर नीवी लगी, उच्ची लाउना सुर फिर चक्कियो कम सार। धन है धन है धन है गुरु नानक साहिब, धन है I'm
धन है, धन है, धन है, गोविंद सिंह जी धन है।
Yeah!